ਦਿਨ ਦੂਰ ਨਹੀਂ ਜਦੋਂ ਪੰਮੇ ਦੇ ਮੋਢੇ ਤੇ ਸਟਾਰ ਲੱਗੇ ਹੋਣਗੇ, ਨਾਲੇ ਗੱਡੀਆਂ ਇਹਦੇ ਅੱਗੇ ਪਿੱਛੇ ਇਸ ਤਰ੍ਹਾਂ ਭੱਜੀਆਂ ਫਿਰਨੀਆਂ ਜਿਵੇਂ ਖੰਡ ਵਾਲੀ ਬੋਰੀ ਪਿੱਛੇ ਕੀੜੀਆਂ ਭੱਜਦੀਆਂ। ਵੈਰੀ ਗੁੱਡ ਮਾਰਨਿੰਗ ਬੇਟਾ, ਸਾਇਲੈਂਟ। ਥੈਂਕ ਯੂ ਸਰ। ਆ ਦੇਖੋ ਬੱਚਿਓ, ਆਪਣੇ ਕਲਾਸ ਦੇ ਪੰਮੇ ਨੇ ਤਾਂ ਕਮਾਲ ਹੀ ਕਰਤੀ। ਇਸ ਬੱਚੇ ਨੇ ਕਲਾਸ ਦਾ ਔਰ ਟੀਚਰਾਂ ਦਾ ਅਤੇ ਪਿੰਡ ਦੇ ਨਾਮ ਨੂੰ ਰੋਸ਼ਨ ਕੀਤਾ। ਸਟੇਟ ਦੇ ਵਿੱਚੋਂ ਇਹਦਾ ਫਸਟ ਪ੍ਰਾਈਜ਼ ਆ ਅਤੇ ਨਾਲੇ ਟਰਾਫੀ ਲੈ ਕੇ ਆਇਆ। ਹਾਂ, ਨਾਲੇ ਇੱਕ ਗੱਲ ਹੋਰ ਬੱਚਿਓ, ਉਹ ਦਿਨ ਦੂਰ ਨਹੀਂ ਜਦੋਂ ਪੰਮੇ ਦੇ ਮੋਢੇ 'ਤੇ ਸਟਾਰ ਲੱਗੇ ਹੋਣਗੇ, ਨਾਲੇ ਗੱਡੀਆਂ ਇਹਦੇ ਅੱਗੇ ਪਿੱਛੇ ਇਸ ਤਰ੍ਹਾਂ ਭੱਜੀਆਂ ਫਿਰਨੀਆਂ ਜਿਵੇਂ ਖੰਡ ਵਾਲੀ ਬੋਰੀ ਪਿੱਛੇ ਕੀੜੀਆਂ ਭੱਜਦੀਆਂ। ਸਰ ਜੀ, ਤੁਸੀਂ ਐਵੇਂ ਨਾ ਪੰਮੇ ਨੂੰ ਵਾਪਸ ਕਰਾਈ ਜਾਇਆ ਕਰੋ, ਇਹਨੇ ਕਦੇ ਉੱਡੇ ਆਉਣਾ, ਉਹ ਵੀ ਬਿਨਾਂ ਖੰਭਾਂ ਤੋਂ। ਸਾਇਲੈਂਟ ਸਾਇਲੈਂਟ, ਉਹ ਬਹਿ ਜਾ, ਉਹ ਤੂੰ ਕੰਨਾਂ ਵਾਲਿਆ, ਉਹ ਆਪ ਤਾਂ ਪੜ੍ਹਨਾ ਨਹੀਂ, ਹੁਣ ਇਹਨੂੰ ਵੀ ਨਹੀਂ ਪੜ੍ਹਨ ਦਿੰਦਾ। ਨਾਲੇ ਰਾਜਵੀਰ, ਇੱਕ ਗੱਲ ਹੋਰ, ਤੁਸੀਂ ਸਾਰੇ ਸੁਣ ਲਓ, ਅਤੇ ਤੁਸੀਂ ਵੀ ਇਹਦੇ ਵਾਂਗੂ ਮਨ ਲਾ ਕੇ ਪੜ੍ਹੋ ਨਾ, ਤਾਂ ਤੁਹਾਨੂੰ ਫਿਰ ਪਤਾ ਲੱਗੇ ਇੱਕ ਖਿਡਾਰੀ ਦੇ ਹੱਥ 'ਚ ਫੜੀ ਟਰਾਫੀ ਦੀ ਅਹਿਮੀਅਤ ਕੀ ਹੁੰਦੀ ਆ। ਚੱਲ ਪੰਮੇ ਪੁੱਤਰ, ਬੈਠ ਆਪਣੀ ਜਗ੍ਹਾ। ਪੰਮੇ ਪੁੱਤ, ਹਾਂ ਬੇਬੇ, ਕੰਮ ਤੇ ਨਹੀਂ ਜਾਣਾ ਪੁੱਤ ਅੱਜ? ਹਾਂ ਜਾਣਾ ਬੇਬੇ। ਆ ਪੁੱਤ ਰੋਟੀ ਪਾਈ ਪਈ ਹੈ, ਲੈ ਜਾ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ, ਆ ਗਿਆ ਤੂੰ? ਇਹ ਕੋਈ ਟਾਈਮ ਆ ਉਹਦਾ ਤੇਰਾ? 9 ਵਜੇ ਆਉਣਾ ਪਤੰਦਰਾ ਅਫਸਰਾਂ ਵਾਂਗੂ। ਨਹੀਂ ਨਹੀਂ ਬਾਈ, ਉਹ ਮੇਰਾ ਸਾਈਕਲ ਰਾਜ ਖਰਾਬ ਹੋ ਗਿਆ ਸੀ ਬਾਈ। ਕੀ ਸਾਈਕਲ? ਉਹ ਇੱਟਾਂ ਤਰ ਕਰਨ ਵਾਲੀਆਂ ਪਈਆਂ ਨੇ, ਆਹ ਪੈਰ ਬੰਨਣ ਵਾਲੀ ਪਈ ਹੈ, ਇਹ ਵੀ ਹੁਣ ਮੈਂ ਕਰੂੰਗਾ। ਨਹੀਂ ਨਹੀਂ ਬਾਈ, ਤੁਸੀਂ ਕਿਉਂ ਕਰੋਗੇ, ਸਾਰੇ ਕੰਮ ਵੀ ਮੈਂ ਹੀ ਕਰੂੰਗਾ। ਚੱਲ ਕਰ। ਠੀਕ ਆ ਬਾਈ ਜੀ, ਕਰਦਾਂਗਾ। Thank you.
ਬੇਬੇ ਕਿੱਥੇ ਗਈ ਅੱਜ? ਰੋਟੀ ਪਾਈ ਪਈ ਹੈ, ਲੱਗਦਾ ਗੁਰਦੁਆਰੇ ਗਈ ਹੈ। ਇਹਦਾ ਇਹ ਪੰਗਾ ਰਿਹਾ, ਲੱਗਦਾ ਇਹਦਾ ਵੀ ਕੁਛ ਹੁਣ ਕਰਨਾ ਹੀ ਪਊਗਾ। ਉਹ ਬਈ ਆ ਕੀ ਹੋਵੇ ਤੇਰੇ ਬਾਈ ਯਾਰ? ਉਹ ਇੱਟ ਵੱਜ ਗਈ ਯਾਰ ਬਾਈ ਯਾਰ। ਆ ਕੀ ਬੰਨਦੇ ਫਿਰ ਉੱਤੇ? ਆ ਪੱਟੀ ਚ ਬੰਨਦੀ ਵੀ ਇੱਟ ਵੱਜ ਗਈ ਸੀ, ਉਹ ਤੇ ਬਾਹਰ ਕੱਢਦਾ ਸੀ ਬਾਈ ਮੈਂ। ਚਲ ਉਹੀ ਤੂੰ ਸੌਖਾ ਜਿਹਾ ਕੰਮ ਕਰ ਲਾ, ਮੈਂ ਕਰ ਲੈਂਦਾ। ਚੱਲ ਬਾਈ ਠੀਕ ਆ ਬਾਈ, ਧੰਨਵਾਦ ਬਾਈ। ਠੀਕ ਆ ਬਾਈ। ਲੈ ਪੁੱਤ ਆਪਣਾ ਸੌਦਾ ਵੀ ਮੁੱਕਿਆ ਪਿਆ ਤੇ ਆ ਮੈਨੂੰ ਦਵਾਈ ਲਿਆ ਦੇ, ਯਾਦ ਕਰਕੇ ਲਿਆਈ ਪੁੱਤ। ਠੀਕ ਹੈ ਬੇਬੇ।
ਬਾਈ ਜੀ 2000 ਰੁਪਇਆ ਚਾਹੀਦਾ ਬਾਈ ਜੀ। 2000 ਕਾਹਦਾ, ਦਿਵਾਲੀ ਹੈ ਬਾਈ ਜੀ, ਗਰੀਬਾਂ ਦੀਆਂ ਕਾਹਦੀਆਂ ਦਿਵਾਲੀਆਂ ਹੋਣੀਆਂ, ਉਹ ਤਾਂ ਬੇਬੇ ਦੀ ਦਵਾਈ ਮੁੱਕੀ ਪਈ ਹੈ ਅਤੇ ਨਾਲੇ ਘਰ ਸੌਦਾ ਪੱਤਾ ਮੁੱਕਿਆ ਪਿਆ ਸੀ ਬਾਈ, ਇਸ ਕਰਕੇ ਕਿਹਾ ਸੀ ਬਾਈ 2000 ਰੁਪਏ ਦੇ। 2000 ਕਾਹਦਾ, ਦਿਨ ਤਾਂ ਤੇਰੇ 3 ਲੱਗੇ ਆ, ਆਹ 900 ਬਣਦਾ, ਆਹ ਲੈ ਚੱਕ। ਅਤੇ ਨਾਲੇ ਗੱਲ ਸੁਣ, ਕੱਲ੍ਹ ਤੋਂ ਕੰਮ 'ਤੇ ਆਉਣ ਦੀ ਲੋੜ ਨਹੀਂ, ਮੈਂ ਬੰਦਾ ਹੋਰ ਰੱਖ ਲਿਆ ਕੰਮ 'ਤੇ। ਠੀਕ ਹੈ ਬਾਈ। ਮਾਂ ਕਿਹੜਾ ਪਤੰਦਰ, ਸਾਰਾ ਰਾਹ ਹੀ ਰੋਕੀ ਜਾਂਦਾ। ਉਹ ਪਾਸੇ ਕਰ ਲੈ ਖਸਮਾ, ਮੈਂ ਜ਼ਰੂਰੀ ਮੀਟਿੰਗ 'ਤੇ ਜਾਣਾ, ਪਹਿਲੀ ਲੇਟ ਹਾਂ। ਵੀ ਪੰਮਾ, ਆਹ ਪੰਮਾ ਨਹੀਂ, ਪੰਮਾ ਹੀ ਲੱਗਦਾ ਬਾਈ, ਹੈ ਨਾ, ਦੇਖੀ ਸੀ। ਪੰਮੇ ਕੀ ਹਾਲ ਹੈ ਤੇਰੇ? ਠੀਕ ਹੈ ਬਾਈ, ਠੀਕ ਹੈ ਬਾਈ। ਪਛਾਣ ਲਿਆ ਮੈਨੂੰ? ਭੁੱਲ ਤਾਂ ਨਹੀਂ ਗਿਆ ਬਾਈ, ਨਾਲ ਪੜ੍ਹੇ ਯਾਰਾਂ ਦੋਸਤਾਂ ਨੂੰ ਭਲਾ ਬੰਦਾ ਕਿਵੇਂ ਭੁੱਲ ਸਕਦਾ। ਨਾਲੇ ਬਾਈ ਜਿਨ੍ਹਾਂ ਨੇ ਬਚਪਨ ਹੰਢਾਇਆ ਹੋਵੇ ਉਹ ਤਾਂ ਵੀ ਹਮੇਸ਼ਾ ਯਾਦ ਰਹਿੰਦੇ ਆ। ਪਰ ਤੇਰੇ ਆਹ ਹਾਲਾਤ ਦੇਖ ਕੇ ਮੈਨੂੰ ਕੁਝ ਸਮਝ ਨਹੀਂ ਲੱਗ ਰਿਹਾ, ਤੂੰ ਤਾਂ ਬਹੁਤ ਹੁਸ਼ਿਆਰ ਹੁੰਦਾ ਸੀ ਅਤੇ ਟੀਚਰ ਵੀ ਤੇਰੀਆਂ ਬੜੀਆਂ ਤਾਰੀਫਾਂ ਕਰਦੇ ਸੀ, ਯਾਦ ਆ ਤੇਰੇ ਉਹ ਦਿਨ? ਹਾਂ ਬਾਈ ਹਾਂ, ਸਭ ਯਾਦ ਆ। ਪਰ ਬਾਈ ਹਾਲਾਤਾਂ ਦੀ ਲਾਠੀ ਅੱਗੇ ਰਾਜੇ ਮਹਾਰਾਜਿਆਂ ਦਾ ਬਸ ਨਹੀਂ ਚੱਲਦਾ, ਆਪਾਂ ਕਾਹਦੇ ਵਿਚਾਰੇ। ਕਿਉਂ, ਇਹ ਜਾ ਕੇ ਭਾਣਾ ਵਰਤ ਗਿਆ ਤੇਰੇ ਨਾਲ? ਬਾਈ ਭਾਣਾ ਤਾਂ ਬਾਈ ਉਸ ਰੱਬ ਨੇ ਵਰਤਾਉਣਾ। ਬਚਪਨ ਵਿੱਚ ਬਾਈ ਮਾਂ ਪਿਓ ਦੀ ਡੈਥ ਤੋਂ ਬਾਅਦ ਮੈਨੂੰ ਮੇਰੀ ਬੇਬੇ ਨੇ ਪਾਲਿਆ, ਫਿਰ ਬਾਈ ਪਤਾ ਹੀ ਨਹੀਂ ਚੱਲਿਆ ਬਚਪਨ ਕਿਹੜੀਆਂ ਗਲੀਆਂ 'ਚ ਰੁਲਿਆ ਅਤੇ ਜਵਾਨੀ ਕਿਹੜੀਆਂ ਸੜਕਾਂ 'ਤੇ। ਓਏ ਉਹ ਤਾਂ ਠੀਕ ਹੈ, ਪਰ ਜਿਸ ਹਿਸਾਬ ਨਾਲ ਤੂੰ ਕਲਾਸ ਟੋਪਰ ਹੁੰਦਾ ਸੀ, ਓਏ ਉਸ ਹਿਸਾਬ ਨਾਲ ਤਾਂ ਤੂੰ ਅਫਸਰ ਲੱਗਿਆ ਹੋਣਾ ਸੀ। ਮੈਨੂੰ ਲੱਗਦਾ ਤੇਰੇ ਸਟਾਰਾਂ ਦੀ ਜਗ੍ਹਾ ਤੇਰੇ ਪਰਮੇ ਨੇ ਦੱਬਣੀ। ਚੱਲ ਠੀਕ ਹੈ ਪੰਮੀਆਂ, ਚੱਲਦਾ ਮੈਂ, ਮੇਰੀ ਮੀਟਿੰਗ ਦਾ ਟਾਈਮ ਹੋਈ ਜਾਂਦਾ। ਠੀਕ ਹੈ ਬਾਈ, ਮਿਲਦੇ ਹਾਂ। ਬਾਈ ਜੀ ਮੁੰਡਾ ਕੌਣ ਸੀ? ਉਹ ਮੇਰੇ ਨਾਲ ਪੜ੍ਹਦਾ ਸੀ ਅਤੇ ਬੜਾ ਪੜਾਕੂ ਸੀ, ਇਹਨੂੰ ਟੀਚਰ ਵੀ ਐਵੇਂ ਪੰਪ ਜਿਹੇ ਸਿਖਾਈ ਜਾਂਦੇ ਰਹਿੰਦੇ ਸਾਰਾ ਦਿਨ। ਮੈਂ ਕਿਹਾ ਸੀ ਟੀਚਰਾਂ ਨੂੰ, ਮੈਂ ਇੱਕ ਦਿਨ ਤਾਂ ਪੰਮੀ ਨੇ ਉੱਟ ਜਾਣਾ, ਉਹ ਵੀ ਬਿਨਾਂ ਖੰਭਾਂ ਤੋਂ। ਪਰ ਪੰਮੀ ਨੇ ਤਾਂ ਕੀ ਉੱਡਣਾ ਸੀ, ਉੱਡਦਾ ਮੈਂ ਗਿਆ। ਉਹ ਚਲੋ ਚਲੋ ਯਾਰ, ਚੱਲੀਏ ਹੁਣ, ਲੇਟ ਹੋ ਜਾਂਦੇ ਹਾਂ, ਚੱਲੀਏ ਆਪਾਂ।
ਟਾਈਮ ਦੂਰ ਨਹੀਂ ਜਦੋਂ ਪੰਮੇ ਦੇ ਮੋਢੇ ਤੇ ਸਟਾਰ ਲੱਗੇ ਹੋਣਗੇ, ਨਾਲੇ ਗੱਡੀਆਂ ਇਹਦੇ ਅੱਗੇ ਪਿੱਛੇ ਇਸ ਤਰ੍ਹਾਂ ਭੱਜੀਆਂ ਫਿਰਨੀਆਂ ਜਿਵੇਂ ਖੰਡ ਵਾਲੀ ਬੋਰੀ ਪਿੱਛੇ ਕੀੜੀਆਂ ਭੱਜਦੀਆਂ। ਉਹ ਦਿਨ ਦੂਰ ਨਹੀਂ ਜਦੋਂ ਪੰਮੇ ਦੇ ਮੋਢੇ ਤੇ ਸਟਾਰ ਲੱਗੇ ਹੋਣਗੇ, ਨਾਲੇ ਗੱਡੀਆਂ ਇਹਦੇ ਅੱਗੇ ਪਿੱਛੇ ਇਸ ਤਰ੍ਹਾਂ ਭੱਜੀਆਂ ਫਿਰਨੀਆਂ ਜਿਵੇਂ ਖੰਡ ਵਾਲੀ ਬੋਰੀ ਪਿੱਛੇ ਕੀੜੀਆਂ ਭੱਜਦੀਆਂ। ਮੈਨੂੰ ਲੱਗਦਾ ਤੇਰੇ ਸਟਾਰਾਂ ਦੀ ਜਗ੍ਹਾ ਤੇਰੇ ਪਰਮੇ ਨੇ ਰੱਬ ਨੀ। ਮਰਨ ਲੱਗਿਆ ਬਾਈ
ਕੌਣ ਬਾਈ ਤੂੰ ਕਹਿ ਸਾਹਮਣੇ ਤਾਂ ਬਸ ਹਾਰ ਗਿਆ ਜ਼ਿੰਦਗੀ ਤੂੰ ਮਰਜੀ ਦੋ ਮਿੰਟ ਰੁਕ ਕੇ ਮਰਜੀ ਮਰਨੀ ਹੈ ਤੂੰ ਉਸ ਤੋਂ ਬਾਅਦ ਤੈਨੂੰ ਕੌਣ ਰੁਕਦਾ ਪਹਿਲਾਂ ਗੱਲ ਤਾਂ ਸੁਣ ਲਾ ਮੇਰੀ ਸਾਹਮਣੇ ਤਾਂ ਮੈਂ ਤੇਰੇ ਕਿੱਦਾਂ ਦੌੜਨ ਨੂੰ ਫਿਰਦਾ ਸੀ ਪਰ ਤੂੰ ਮੌਕੇ ਹੀ ਅੱਜ ਦਿੱਤਾ ਲੈ ਚੰਗਾ ਫਿਰ ਵੇਖਣਾ ਚਾਹੁੰਦਾ ਅੱਖਾਂ ਬੰਦ ਕਰ ਕੌਣ ਆ ਬਾਈ ਤੂੰ ਜਾਣਨਾ ਚਾਹੁੰਦਾ ਮੇਰੇ ਬਾਰੇ ਹਾਂ ਬਾਈ ਜਾਣਨਾ ਚਾਹੁੰਦਾ ਲੈ ਸੌ ਰੁਪਏ ਮੇਰੀ ਕਹਾਣੀ